हाँ जी सत श्री अकाल जी सारयां नूं वेलकम टू अनदर वीडियो। अज की जिहड़ी वीडियो हैगी आ ज़्यादा वो नहीं हैगी कोई डिफरेंट जिहा टॉपिक नहीं। अज एक्चुअली आपां ना हुण मैं चले आ एस जी आई सैलवेज यार्ड दे विच। आपां एक गड्डी दी उत्थों बाय कीती है ना सर, लाइक टोटल लॉस कार है तो वो बस आप पेमेंट करनी है तो देखते हैं ना वो की वो रिपेयर वगैरह उन्होंने की चाहिए है तो आप फिर वनू टो कराना पेगा क्योंकि वो गड्डी की चाबी नहीं हैगी है ना। वो पहला मैनशन है ना तो वो चाबी नहीं हैगी। चाबी मैं ऑलरेडी जी ऑर्डर करती है ना तो आप उत्थे चलते हैं हुण सैलवे यार्ड तो उत्थे जाके करते हैं पेमेंट तो फिर होपफुली आप गड्डी देंगे तो फिर आप चैक करांगे कि पांच दिन देंगे है ना उन्होंने अपने उतो यार्ड क्ढन दे। सो डिपेंडिंग ऑन वो कंडीशन तो जे वो चाबी लुक अराउंड कराँगे जे कि अपन कार चो मिल जाए वो चाबी जे मिल गई तो आप अज उ पार कर लेंगे जाके। अदरवाइज अपन वेट करनी पैनी आ कि नवी की आऊगी फिर आप लॉकसमिथ तो चाबी बनवावे। सो आप ये कार जी है आप मैं थोड़ा दिखाने के है ना कि मतलब कि ब्रांड है कि ईयर है मतलब कोई बड़ी महंगी नहीं हैगी तो नवी कार नहीं पुरानी कार है ना। सो आज जी आप चलते हैं आप सैलवे यार्ड जा रहे हैं एस जी आई के फ्रीड स्ट्रीट के रिजाइना उपर है ना। आज जी सो जी आ गए आप एस जी आई सैलवे तो हम इतने क्लेम्स इधर आ बट आप सैलवे सेल्स एंड शोरूम आप आई थिंक इधर लैफ्ट में जाना से है ना। आप पार्किंग के चलते हैं कस्टमर पार्किंग। सो ये हैगी इत्थे आपां उरे ला देनी आ गड्डी ते बेसिकली जी आई थिंक आ वाला ही है ना हैगा इन्हों का यार्ड यार्ड ही चेते आता ट्रक चला चला के ये हैगा इतने आप सामने डोर पर आना है ना। तो मैं हम अंदर चलदा अंदर जाके आप देखते हैं की बनता जी की कहते हैं है ना। आ गए तो इतने चलते अंदर आप लेट्स सी की बनता। हाँ जी ये हैगा एस जी आई सैलवेज आ सेल इन्होंने गल कर ली आप लो जी आप मिल गई है ना कार ते है बिल ऑफ सेल है ना कहते हम उत्थे सिक्योरिटी कंपाउंड दे कंपाउंड आ ना ये लैके खड़ी करनगे किते इतने आप देखते हैं चल के लैके आन के आ सोल्ड कंपाउंड कहते इतने आता। सो ढासी आ लोडिंग कर रहे है ना इतने कारा लैके आते हैं तो इतने धर देंगे ने गे तो आप देखते हैं अपनी गड्डी जो लिया आई थिंक वो कंपाउंड है ना उत्थे लगी होगी देखते हैं कह जी यही गड्डी मैं पता नहीं मैं फस्ट टाइम बाय कर रहे हैं इतों एस जी आई सैलवे चो मैं कभी सैलवे चो कार नहीं खरीदी। ये दो इंस्पैक्शन होनी है एक इंस्पैक्शन होनी है यदि बॉडी इंटैग्रिटी की फिर ही दूसरी इंस्पैक्शन होनी है यदि कहते ने जी मकैनिकल है ना। चलो आप गड्डी आई तो फिर अगे दे दें है ना की कहें लो जी। सो आ गई है गड्डी अपनी 2008 ह्युंडई सोनाटा V6 है ना GLS ट्रिम वाला उन्होंने टॉप ट्रिम आ जोड़ा वो आ गड्डी मैनू ठीक लगती है मैं फोटो देख के बिड किया
ਮੈਨੂੰ ਤਾਂ ਗੱਡੀ ਠੀਕ ਲੱਗਦੀ ਹੈ ਜੀ, ਹੈ ਨਾ। ਹੁਣ ਆਪਾਂ ਪਰ ਇਹਦੀ ਚਾਬੀ ਨਹੀਂ ਹੈਗੀ ਆਪਣੇ ਕੋਲ, ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਸੀ ਨਾ, ਆਪਾਂ ਚਾਬੀ ਦੀ ਵੇਟ ਕਰਾਂਗੇ ਹੁਣ ਇਹਦੀ। ਤੁਸੀਂ ਦੇਖ ਸਕਦੇ ਹੋ ਇੰਟੀਰੀਅਰ ਇੰਨਾ ਕਲੀਨ ਨਹੀਂ ਹੈਗਾ, ਪਰ ਸਟਿਲ ਓਕੇ ਆ, ਡੀਸੈਂਟ ਹੈਗਾ ਹੈ ਨਾ ਕਾਰ, ਠੀਕ ਆ। ਬਾਕੀ ਸਾਰਾ ਕੁਛ ਇਹਦਾ ਡੈਮੇਜ ਮੈਂ ਤੁਹਾਨੂੰ ਦਿਖਾਉਣਾ ਹੈ ਨਾ ਕਿੱਥੇ ਹੈ, ਅਤੇ ਓਵਰਆਲ ਪੋਜ਼ਿਟਿਵ ਹੀ ਹੈ ਕੰਮ। ਬਾਕੀ ਦੇਖੋ ਹੈ ਨਾ, ਜੋ ਰਿਪੇਅਰਾਂ ਨਿਕਲਣਗੀਆਂ ਉਹ ਤਾਂ ਬਾਅਦ 'ਚ ਬਾਅਦ ਲੱਗੂ। ਆਈ ਥਿੰਕ ਇੱਕ ਆਹ ਫੈਂਡਰ ਪਊਗਾ ਇਹਦਾ, ਹੈ ਨਾ, ਇੱਕ ਮਿੰਟ, ਆਹ ਵਾਲਾ ਫੈਂਡਰ ਆ, ਇੱਕ ਇਹਦੀ ਹੈੱਡਲਾਈਟ ਹੋ ਗਈ, ਹੈ ਨਾ, ਹੈੱਡਲਾਈਟ ਆ ਕਰੈਕ ਹੋਈ ਹੋਈ ਆ, ਅਤੇ ਆਹ ਬੰਪਰ ਹੀ ਫਰੰਟ, ਹੈ ਨਾ, ਫਰੰਟ ਬੰਪਰ ਕਵਰ ਪਊਗਾ। ਆਹ ਵਿੰਡਸ਼ੀਲਡ ਵਾਸ਼ਰ ਦਾ ਜਿਹੜਾ ਪੰਪ ਆ, ਹੈ ਨਾ, ਇਹ ਉਹ ਆ ਵਾਸ਼ਰ ਪੰਪ, ਇਹ ਰਿਪਲੇਸ ਹੋਊਗਾ। ਫੋਗ ਲੈਂਪਾਂ ਤਾਂ ਚਲੋ ਨਾ ਉਹਦੇ 'ਚੋਂ ਪੁਰਾਣੇ ਬੰਪਰ 'ਚੋਂ ਨਵੇਂ ਬੰਪਰ 'ਚ ਲਾ ਜਾਂਦੀਆਂ ਨੇ, ਨੋਟ ਅ ਬਿਗ ਡੀਲ। ਹੋਰ ਜੀ ਇਹਦੇ 'ਚ ਇੱਕ ਚੀਜ਼ ਹੋਰ ਆ, ਉਹ ਹੈ ਇਹਦਾ ਹੁੱਡ, ਮੈਨੂੰ ਲੱਗਦਾ ਥੋੜ੍ਹਾ ਇਸ਼ੂ, ਹੈ ਨਾ, ਹੁੱਡ ਦੇ ਵਿੱਚ ਵੀ ਥੋੜ੍ਹਾ ਜਿਹਾ ਆਹ ਚੀਜ਼ ਵਿੰਗੀ ਹੋਈ ਹੋਈ ਆ, ਆ ਇੱਥੋਂ ਵੀ ਹੋਇਆ ਹੋਇਆ ਚਿਪਿਆ ਹੋਇਆ ਨਾ ਹੁੱਡ। ਬਟ ਜਿਹੜੇ ਫਰੇਮ ਵਾਈਜ਼ ਗੱਡੀ ਬਿਲਕੁਲ ਠੀਕ ਲੱਗ ਰਹੀ ਆ, ਹੈ ਨਾ, ਕਿਉਂਕਿ ਅੱਗੇ ਤਾਂ ਇਨ ਪਰਸਨ ਆਪਾਂ, ਹੈ ਨਾ, ਦੇਖ ਕੇ ਬਿਲਡ ਕਰ ਸਕਦੇ, ਬਟ ਇਹ ਮੈਂ ਸਿਰਫ ਫੋਟੋਆਂ ਹੀ ਦੇਖੀਆਂ ਸੀ, ਅਤੇ ਫੋਟੋਆਂ ਦੇ ਵਿੱਚ ਮੈਨੂੰ ਕੋਈ ਵੱਡਾ ਡੈਮੇਜ ਲੱਗਿਆ ਨਹੀਂ, ਅਤੇ ਆਈ ਥਿੰਕ ਆਪਾਂ ਸਹੀ ਡਿਸੀਜਨ ਲਿਆ, ਹੈ ਨਾ, ਇਹਦੀ ਬਿਲਡ ਆਪਾਂ ਨੂੰ ਮਿਲ ਗਈ ਹੈ, ਅਤੇ ਇਹਦਾ ਮੈਂ ਕੂਲੈਂਟ ਲੱਭ ਰਿਹਾ ਕਿੱਥੇ, ਠੀਕ ਹੈ ਜੀ। ਮਤਲਬ ਆਹ ਕੂਲੈਂਟ ਸ਼ਾਇਦ ਤੁਹਾਨੂੰ ਇਹ 'ਚ ਦਿਖ ਨਾ ਰਿਹਾ, ਦਿਖ ਰਿਹਾ ਨਾ, ਆਈ ਥਿੰਕ ਆਹ ਦੇਖ ਫਲੋ ਅਤੇ ਫੁੱਲ ਦੇ ਉੱਪਰ ਹੈ, ਵਿਚਾਲੇ ਹੈ ਨਾ, ਇਟ ਮੀਨਸ ਕਿਤੇ ਕੋਈ ਲੀਕ ਨਹੀਂ ਹੈਗਾ ਕੁਛ, ਹੈ ਨਾ। ਆਪਾਂ ਇੱਕ ਚੀਜ਼ ਹੋਰ ਜਿਹੜੀ ਹੁੰਦੀ ਹੈ ਉਹ ਹੈਗੀ ਹੈ ਇੰਜਨ ਓਇਲ, ਕਾਰ ਦਾ ਚੈੱਕ ਕਰਨਾ ਜ਼ਰੂਰੀ ਹੈ, ਇਹਦਾ ਵੀ ਪਤਾ ਲੱਗ ਜਾਵੇ ਨਾ ਹੈਗਾ ਇੰਜਨ ਓਇਲ, ਵਿਚ ਇਜ਼ ਗੁੱਡ, ਹੈ ਨਾ, ਲਾਈਨ ਦਿਖ ਰਹੀ ਹੈ ਤੁਹਾਨੂੰ, ਹੈ ਨਾ, ਇਹ ਵੀ ਓਕੇ ਆ, ਇੰਜਨ ਓਇਲ ਵੀ ਠੀਕ ਆ ਗੱਡੀ ਦਾ, ਇਟ ਮੀਨਸ ਕੋਈ ਇੰਜਨ ਵੀ ਕੋਈ ਪ੍ਰੋਬਲਮ ਨਹੀਂ ਆਈ ਹੋਏਗੀ। ਇਹ ਟਰਾਂਸਮਿਸ਼ਨ ਆਈ ਇਹਦੀ, ਆਟੋਮੈਟਿਕ 5 ਸਪੀਡ ਆਟੋਮੈਟਿਕ ਟਰਾਂਸਮਿਸ਼ਨ ਇਹਦੀ, ਅਤੇ ਹੋਰ ਮੂਲਾ ਇਹਨੂੰ ਕਹਿੰਦੇ ਨੇ ਕੰਡੈਂਸਰ, ਹੈ ਨਾ, ਕੰਡੈਂਸਰ ਵੀ ਓਕੇ ਆ, ਆ ਟਰਾਂਸਮਿਸ਼ਨ ਕੂਲਰ ਹੈ, ਟਰਾਂਸਮਿਸ਼ਨ ਓਇਲ ਕੂਲਰ ਠੀਕ ਲੱਗ ਰਹੀ ਹੈ ਗੱਡੀ, ਹੈ ਨਾ। ਬਾਕੀ ਆਪਾਂ ਟੈਸਟ ਨਹੀਂ ਕੀਤੀ ਹੈ ਕਿਉਂਕਿ ਆਪਾਂ ਚਲਾਉਣ ਇਹਨੂੰ ਸਟਾਰਟ ਨਹੀਂ ਕਰ ਸਕਦੇ, ਗੱਡੀ ਡਰਾਈਵੇਬਲ ਹੈ, ਇਹਦੀ ਚਾਬੀ ਆ ਜਾਣੀ ਹੈ ਵੈਡਨਸਡੇ ਨੂੰ, ਆਪਾਂ ਉਹ ਲੈ ਕੇ ਆਵਾਂਗੇ ਅਤੇ ਫਿਰ ਦੇਖਾਂਗੇ ਕੀ ਬਣਦਾ। ਫੋਰ ਦਾ ਟਾਈਮਿੰਗ ਹੈ 5 ਦਿਨ ਤਾਂ ਖੜ੍ਹ ਸਕਦੀ ਹੈ ਗੱਡੀ ਜੀ ਇੱਥੇ, ਸੋ ਟੁਡੇ ਇਜ਼ ਫਰਾਈਡੇ, ਸੋ ਵੀ ਹੈਵ ਸੈਟਰਡੇ ਸੰਡੇ ਮੰਡੇ, ਵੈਡਨਸਡੇ ਥਰਸਡੇ ਤਾਂ ਕਹਿੰਦੇ ਨੇ ਉਹ, ਅਤੇ ਜੇ ਉਹ ਚਾਬੀ ਆ ਗਈ ਆਪਾਂ ਨੂੰ ਥਿੰਕ ਆਪਾਂ ਫਿਰ ਗੱਡੀ ਨੂੰ ਡਰਾਈਵ ਕਰਕੇ ਲਿਜਾ ਸਕਦੇ ਹਾਂ, ਕਹਿੰਦੇ ਹੈ ਨਾ ਪਰਮਿਟ ਤੁਸੀਂ ਬਾਏ ਕਰ ਲਿਓ, ਜੇ ਗੱਡੀ ਡਰਾਈਵਬਲ ਆ ਯੂ ਕੈਨ ਡਰਾਈਵ ਇਟ, ਅਤੇ ਟਾਇਰ ਵੀ ਠੀਕ ਨੇ ਜੀ, ਟਾਇਰ ਮੇ ਬੀ ਇਹਦੀ ਅਲਾਈਨਮੈਂਟ ਆਪਾਂ ਨੂੰ ਕਰਵਾਉਣੀ ਪੈਣੀ ਹੈ, ਕਿਉਂਕਿ ਓਬੀਅਸਲੀ ਤਾਂ ਉਹਦੇ ਵਿੱਚ ਆਈ ਜਾਂਦੀ ਹੈ ਨਾ ਜਦੋਂ ਆਪਾਂ ਕਰਦੇ ਹਾਂ ਬਾਡੀ ਇੰਟੈਗ੍ਰਿਟੀ ਇੰਸਪੈਕਸ਼ਨ, ਅਤੇ ਮਕੈਨੀਕਲ ਦੇ ਵਿੱਚ ਉਹਨਾਂ ਨੇ ਕੱਢਣੀ ਹੈ, ਤਾਂ ਪੱਕੀ ਵੀ ਫੋਰ ਸ਼ੋਰ ਡੈਫੀਨੇਟਲੀ ਆਪਾਂ ਨੂੰ ਹੈਗੀ ਆ। ਇੱਕ ਚੀਜ਼ ਹੋਰ ਜਿਹੜੀ ਗੱਡੀ ਦੀ ਮੈਨੂੰ ਵਧੀਆ ਲੱਗੀ ਉਹ ਸੀਗੀ ਇਹਦੇ ਕਿਲੋਮੀਟਰ, ਹੈ ਨਾ, ਇਹ 2008 ਆ ਜੀ ਗੱਡੀ, ਅਤੇ ਕਿਲੋਮੀਟਰ ਚੈੱਕ ਕਰੋ, ਸਿਰਫ 87,000 ਕਿਲੋਮੀਟਰ ਨੇ, ਹੈ ਨਾ, ਵਿਚ ਇਜ਼ ਆਈ ਥਿੰਕ ਵੈਰੀ ਗੁੱਡ ਆਪਾਂ ਨੂੰ। ਮੈਨੂੰ ਮਤਲਬ ਗੱਡੀ ਇਹ ਚਾਹੀਦੀ ਹੈਗੀ ਵੀ ਜਾਂ ਨਹੀਂ ਵੀ ਚਾਹੀਦੀ, ਮੈਂ ਇਹਨੂੰ ਰੱਖੂੰਗਾ ਚਲਾ ਕੇ, ਹੈ ਨਾ, ਥੋੜ੍ਹਾ ਟਾਈਮ ਇਹਨੂੰ ਰੀਬਿਲਡ ਕਰਕੇ ਆਪਾਂ ਇਹਨੂੰ ਰੱਖਾਂਗੇ, ਚਲਾ ਕੇ ਦੇਖਾਂਗੇ, ਸਾਰੇ ਇੰਟੀਰੀਅਰ ਵਗੈਰਾ ਕਲੀਨ ਕਰਾਂਗੇ, ਇਹ 'ਤੇ ਆਪਾਂ ਵੀਡੀਓ ਬਣਾਇਆ ਕਰਾਂਗੇ ਹੁਣ, ਅੱਜ ਗੱਡੀ ਦਾ ਕਰਤਾ ਅੱਜ ਆ ਕਰਤਾ, ਹੈ ਨਾ, ਅਤੇ ਚਲੋ ਠੀਕ ਹੈ ਜੀ। ਇਹ ਗੱਡੀ ਨੇ ਹੁਣ ਮੈਂ ਇਹਨੂੰ ਹੁੱਡ ਨੂੰ ਬੰਦ ਕਰਕੇ, ਅਤੇ ਗੱਡੀ ਇੱਥੇ ਖੜੀ ਰਹਿਣੀ ਹੈ, ਹੁਣ ਆਪਾਂ ਆਵਾਂਗੇ ਜਿੱਦਣ ਆਪਾਂ ਨੂੰ ਮਿਲ ਗਈ ਚਾਬੀ, ਆਪਾਂ ਚਾਬੀ ਉਹ ਆਊਗੀ ਨਾ ਇਹਦੀ, ਇੱਕ ਮਿੰਟ, ਸੋ ਇਹਦੀ ਬਲੈਂਕ ਕੀ ਆਊਗੀ, ਅਤੇ ਉਹ ਆਪਾਂ ਕਰਨੀ ਹੈ ਜੀ ਲੋਕਸਮਿਥ ਨੂੰ ਵਿਨ ਨੰਬਰ ਦੇ ਕੇ, ਹੈ ਨਾ,
ਇਹਦੀ ਆਪਾਂ ਕਰ ਲੈਣੀ ਆ ਕੱਟ ਹੀ ਕਰ ਲੈਣੀ ਆ। ਚਲੋ ਇਹ ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਐਂਡ। ਯਾਰ ਫੈਂਡਰ ਰਿਪਲੇਸ ਹੋਏ ਆ। ਚਲੋ ਯਾਰ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਐਂਡ ਐਂਡ ਵੀ ਵਿਲ ਟਾਕ ਟੂ ਯੂ ਗਾਇਜ਼ ਇਨ ਦਾ ਨੈਕਸਟ ਵੀਡੀਓ। ਫਿਰ ਇਹਦੇ 'ਤੇ ਕੋਈ ਅਪਡੇਟ ਲੈ ਕੇ ਆਵਾਂਗੇ ਨਾ ਜਿਹੜੀ ਵੀ ਆਈ। ਨੈਕਸਟ ਵੀਕ ਬਣਾਉਂਦੇ ਹਾਂ ਵੀਡੀਓ। ਸਤਿ ਸ਼੍ਰੀ ਅਕਾਲ ਜੀ।